हेलो फ्रेंड्स। ऑन अ लाइटर नोट मैं सोचा है कि स्क्विब लोड के उपर वीडियो बना दी जाए। पॉइंट 32 बोर रिवॉल्वर अज जो फायर किया तो पहला फायर ठीक होया, सैकेंड फायर के उपर थोड़ा खड़का करके ये मिस कर गया। एक्चुअली वो मिस नहीं सी, यदी बैरल दे विच यदी बैरल दे विच ओदी बुलेट जिहड़ी सीगी वो फस गई। जदों कोई भी कार्टरेज तुसी फायर करते हो और ਉਹਦੀ ਜਿਹੜੀ फ्रंट पोर्शन बुलेट हैगी है अगली वो कार्टरेज की बैरल ਦੇ ਵਿੱਚ फस ਜੇ ਤਾਂ ਉਹਨੂੰ ਸਕਿਬ ਲੋਡ ਕਹਿੰਦੇ ਆ, जो कि एक बहुत ही डेंजरस चीज़ हैगी ਸਾਡੇ ਕੋਲ प्रॉपर इक्विपमेंट ਤਾਂ ਹੈ ਨਹੀਂ, पर एक बिट हैगी ਆ ਇੱਥੇ ਮੇਰੇ ਕੋਲ ਇਹੀ ਅਵੇਲੇਬਲ ਸੀ। ਇਹਦੇ ਨਾਲ ਔਰ ਪਲਾਸ ਨਾਲ ਇਹਨੂੰ ਕੱਢਣ ਦੀ ਕੋਸ਼ਿਸ਼ ਕਰਾਂਗੇ। दिस इज स्क्विब लोड। ਜਦੋਂ ਕੋਈ ਬੁਲਟ ਚੱਲੀ ਔਰ ਚੱਲ ਕੇ ਉਹਦੇ 'ਚ ਇੰਨਾ ਪ੍ਰੈਸ਼ਰ ਨਹੀਂ ਸੀਗਾ ਕਿ ਉਹ ਬੈਰਲ ਨੂੰ escape ਕਰ ਸਕਦੀ ਔਰ ਇਹ ਬੈਰਲ ਦੇ ਵਿੱਚ ਹੀ ਫਸ ਗਈ। ਤੁਸੀਂ ਇਹਦੇ 'ਤੇ ਦੇਖੋਗੇ ਕਿ ਗਰੂਵਸ ਦੇ ਹਲਕੇ ਜਿਹੇ ਨਿਸ਼ਾਨ ਵੀ ਹੈਗੇ ਆ, ਮਗਰ ਇਹ ਬੈਰਲ ਦੇ ਵਿੱਚ ਫਸ ਗਈ ਸੀ। ਅਗਰ ਮੈਂ ਸੈਕਿੰਡ ਫਾਇਰ ਕਰ ਦਿੰਦਾ ਤਾਂ ਬੈਰਲ ਫਟ ਸਕਦੀ ਸੀ। ਇਹਨੂੰ ਸਕਿਬ ਲੋਡ ਆਖਿਆ ਜਾਂਦਾ ਹੈਗਾ। ਹੁਣ ਆਪਾਂ ਇਹਦੇ ਕਾਰਨ ਦੇ ਵਿੱਚ ਜਾਵਾਂਗੇ ਕਿ ਆਪਾਂ ਨੂੰ ਸਕਿਬ ਲੋਡ ਦੀ ਪ੍ਰੋਬਲਮ ਆਈ ਕਿਉਂ। ਇਹਦੇ ਵਿੱਚ ਮੈਂ ਆਇਲਿੰਗ ਕੀਤੀ ਹੋਈ ਸੀਗੀ ਰਿਵੋਲਵਰ ਦੇ ਵਿੱਚ। ਜਦੋਂ ਵੀ ਇਹਦੇ ਵਿੱਚ ਆਪਾਂ ਆਇਲਿੰਗ ਕਰ ਦਾਂਗੇ ਉਹ ਆਇਲ ਅਗਰ ਕਾਰਟਰੇਜ ਦੇ ਵਿੱਚ ਲੀਚ ਕਰ ਜੂਗਾ ਤਾਂ ਉਹਦਾ ਜਿਹੜਾ ਹੈਗਾ ਸੈਲੂਲੋਸ ਜਾਂ ਗਨ ਪਾਊਡਰ ਜੋ ਵੀ ਉਹਦੀ ਕੁਆਲਿਟੀ ਕੰਪਰੋਮਾਈਜ਼ ਹੋ ਜੂਗੀ ਔਰ ਉਹਦੇ ਸਕਿਬ ਲੋਡ ਦੀ ਪ੍ਰੋਬਲਮ ਆਉਂਦੀ ਹੈਗੀ ਆ। ਤਾਂ ਇਹਦਾ ਸਿਰਫ ਇੱਕ ਖਿਆਲ ਰੱਖਣ ਦੀ ਜ਼ਰੂਰਤ ਹੈਗੀ ਹੈ ਕਿ ਜਦੋਂ ਵੀ ਆਪਾਂ ਕਿਸੇ ਵੀ ਵੈਪਨ ਨੂੰ ਆਇਲਿੰਗ ਕਰਦੇ ਹਾਂ ਤਾਂ ਉਹਨੂੰ ਪ੍ਰੋਪਰ ਕਲੀਨ ਕਰਨ ਤੋਂ ਬਾਅਦ ਹੀ ਉਹਦੇ ਵਿੱਚ ਕਾਰਟਰੇਜ ਇਨਸਰਟ ਕੀਤਾ ਜਾਵੇ। ਨਹੀਂ ਤਾਂ ਬੁਲਟ ਦੇ ਨਾਲ ਜਿਹੜੀ ਜਗ੍ਹਾ ਹੈਗੀ ਆ ਇਸ ਜਿਹੜੀ ਹੈਗੀ ਆ ਪਾਕਟ ਦੇ ਵਿੱਚ ਦੀ ਇਹਨੇ ਆਇਲ ਨੇ ਇਹਦੇ ਵਿੱਚ ਲੀਚ ਕਰ ਜਾਣਾ ਔਰ ਇਹਦੀ ਜਿਹੜਾ ਹੈਗਾ ਚਾਹੇ ਮੋਇਸਚਰ ਹੈ ਚਾਹੇ ਆਇਲ ਆ ਇਹ ਦੋਵੇਂ ਹੀ ਇਹਦੇ ਸੈਲੂਲੋਸ ਦੀ ਕੁਆਲਿਟੀ ਨੂੰ ਕੰਪਰੋਮਾਈਜ਼ ਕਰ ਦੇਣਗੇ। ਜਦੋਂ ਇਹਨੂੰ ਫਾਇਰ ਕਰਾਂਗੇ ਇਹਨੇ ਪ੍ਰੋਪਰ ਫਾਇਰ ਨਹੀਂ ਹੋਣਾ, ਬੁਲਟ ਵਿੱਚ ਫਸ ਕੇ ਰਿਵੋਲਵਰ ਫਟ ਸਕਦਾ ਹੈਗਾ ਔਰ ਇਹਦਾ ਖਿਆਲ ਰੱਖਿਆ ਜਾਵੇ। ਇਟਸ ਅ ਵੈਰੀ ਡੇਂਜਰਸ ਥਿੰਗ ਔਰ ਮੈਂ ਸੋਚਿਆ ਕਿ ਮੈਂ ਸਾਰੇ ਨਾਲ ਇਹ ਸ਼ੇਅਰ ਕਰਾਂ। ਠੀਕ ਹੈ, थैंक यू, टेक केयर।